चीता रंगुराल जो फैक्टर है उन्होंने किमें संभालोगे, क्योंकि एक एक जगह दोनों जिथे एक दूजे का छत्ती का आंकड़ा रहा होगा किमें हैंडल करोगे, क्योंकि अंदर जी टीज रह जाती है। हूँ तो दोनों का ट्रैक ही टोटली डिफरेंट हो गया। अंगुराल साहब एम एल ए है, विधानसभा है, और रिंकू जी ने फाइट करना है लोकसभा के लिए, हूँ तो टोटली डिफरेंट ट्रैक हो गया। आम आदमी पार्टी जिहड़ी ओ एक सी कि असी आम लोग कोई भी बंदा इत्थों उठ के कर सकदा है, आ जिहड़ा पायलट प्रोजेक्ट हैगा इहनू किवें देखदे हो, क्योंकि ये भी फिर वो बाकी जिवें पार्टियां करदियां ने, तुहानू नहीं लगता कि उसे लकीर ते चलना शुरू हो गया? जिहड़े साडे ज़्यादातर कैंडीडेट सीगे वो आम घरां दे लोग सीगे, तो इहदा मतलब ये नहीं है कि जे कोई अपनी मेहनत दे नाल पहला इस्टैबलिश होया तो फाइनैंशियली या पोलिटिकली असी उन्होंने बिल्कुल अपने इंक्लूड नहीं करना। रिंकू वास्ते एक सब तो वड्डी फाइट आनी है, आनी है कि एक तो अंदरली सियासत जेड़े कि समर्थक आम आदमी पार्टी के समर्थक उन्होंने किमें अपने नाल लैके चलना, तो एक जेडे कांग्रेस के समर्थक जी कांग्रेस के वोट सी हर एक दे पिछे सैकड़े लोग होंगे ने, सो टिकट तो एक ही मिलनी हैगी है। ईसाई भाईचारा उन्होंने अपना एक कैंडीडेट खड़ा कर दिया, कुछ पार्टियां जड़ियाँ धर्म के नाम से वंडियां पा के वो इलैक्शन जितने की कोशिश कर दिया, साढ़े संविधान दे ये बिल्कुल भी मुताबिक नहीं हैगी, संविधान के खिलाफ है। क्यों ये सब चीज़ा हो रही हैं, क्यों उन्होंने एक सोच यह हो गई है कि नहीं साढ़े भाईचारे तो ही खड़े हुए हैं तो वोटा उस तरीके आ जाएगी, और देश की जी स्पिरिट हैगी है साड़ी सर्व धर्म संभाव की जी है म्यूचुअल कोऑपरेशन की लव एंड फ्रटरनिटी की जी सोच हैगी है उसके खिलाफ है। जरा लखीमपुरा है तो उधरों अमृतपाल, ये दो जड़े क्योंकि रीसेंटली हुए हैं डिवेलपमेंट्स, ये दोनों फैक्टर्स किमें देख लो कि आम आदमी पार्टी में वाकई ए बी एस का डेंट पै सकता या इसका कोई क्रेडिट मिल सकता? मंदभागी गल हैगी और मैं इसकी जोरदार शब्दों से निंदा करता है। संगरूर दी जमीन को देखो अक्सर आप देखते हैं कि होर कोई हार जे जे विरोधी धर हार जे तो वह असर नहीं पड़ता, पर सत्ता धिर जे वो हारे तो उदो वाकई विरोधी भारी हो जाते हैं, और लोग समझते हैं शायद रातों रात बदलाव आ जाएगा, लेकिन वो ये भूल जाते हैं कि भाई पुरानी पार्टियां जिन्हें ने स्टेट का बहुत बुरा हाल करके गई सीटियां, साड़ियां मुक्त विरोधी पार्टियां हैं उन्हों का तो उत्थे बिल्कुल ही पत्ता साफ हो गया, हालांकि सानू तो फिर भी जिहड़ा बहुत रिस्पेक्टेबल वोट पई हैगी है। तुहानू लगता करमजीत कौर जी जो सिंपथी आनी है वो सिंपथी वोट वाकई थोड़ा भारी पै सकता करमजीत कौर जी ने मतलब आम आदमी पार्टी की गल पूरे जलंधर दे विच कांग्रेस में 125 साल पुरानी पार्टी है कि 135 साल पुरानी सॉरी, तो इस परिवार तो अलावा हो कोई कैंडीडेट ही नहीं लभ्या कि वाकई नवजोत सिंह सिद्धू की जमीनी चोणों तो पहला रिहाई हो जानी की लगता है कि कांग्रेस का पलड़ा उस तरीके भारी हो सकता? आप सारे जानते हैं कि नवजोत सिद्धू जी कि महान काम करने तो बाद हुण जेल तो बाहर आए हैं, तो मैनू नहीं लगता कि नवजोत सिद्धू जी कोई इन्नी रिस्पेक्ट कमांड करते हैं आज दे वोटर दे दिल विच। सत श्री अकाल, मैं हाँ सुंदर सिंह ते तुसीं वेख रहे हो नज़रिया ब्यौंदावे। जी हाँ, अज नज़र जलंधर दी जमीनी चोण ते रहेगी, क्योंकि कल सुशील रिंकू कांग्रेस का हथ छड़दे ने ते आम आदमी पार्टी का हथ फड़ लैंदे ने, ते क्या सराइयां कल भी सी कि जलंधर जमीनी चोण दे विच आम आदमी पार्टी का चेहरा होणगे सुशील कुमार रिंकू, पर कल ना मान साहब ने अनाउंस किया ते ना केजरीवाल जी ने अनाउंस किया, पर अज 24 घंटे के अंदर अंदर आखिरकार सुशील रिंकू दे मोहर लग जाती है कि आम आदमी पार्टी वालों सुशील कुमार रिंकू चोण दे विच मैदान दे विच होणगे। ते उधर
राजन अंगराल जिन्हों का सुशील कुमार रिंकू नाल 36 का अंकड़ा रहा, क्योंकि वह कांग्रेस के विधायक सीगे सुशील रिंकू तो राजन अंगराल उतों ही आम आदमी पार्टी के हूँ विधायक ने। ये किस तरीके हुण इन्हां दी आपस दे विच सैटिंग होनी है ते किस तरीके सुशील कुमार रिंकू आम आदमी पार्टी की अंदरली सियासत ते जिहड़ी हुण बाहर बाकियां नाल जिहड़ी सियासत होनी है उसनूं किवें अगे लैके जाणगे इसे ते चर्चा करांगे। तो मेरे नाल मौजूद रहणगे आम आदमी पार्टी के आगू RPS मल्होत्रा जी, आओ उन्हां दा स्वागत कर लैंदे हां। सति श्री अकाल मल्होत्रा जी। ਸਤਿ ਸ਼੍ਰੀ ਅਕਾਲ ਸੁਰਿੰਦਰ ਜੀ, ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਲਹੋਤਰਾ ਜੀ, ਕੱਲ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਦਾ ਹੱਥ ਫੜਦੇ ਨੇ, ਯਾਨੀ ਕਿ ਕਾਂਗਰਸ ਦਾ ਹੱਥ ਛੱਡਦੇ ਨੇ ਤੇ ਆਮ ਆਦਮੀ ਪਾਰਟੀ ਵਾਲੇ ਪਾਸੇ ਆ ਜਾਂਦੇ ਨੇ। ਕਿਆ ਸਰਾਈਆਂ ਕੱਲ ਹੀ ਸੀ, ਮੀਡੀਆ ਵੀ ਵਾਰ-ਵਾਰ ਹੀ ਕਹਿ ਰਿਹਾ ਸੀ ਕਿ ਸੁਸ਼ੀਲ ਰਿੰਕੂ ਦੀ ਐਂਟਰੀ ਦਾ ਮਤਲਬ ਲੋਕ ਸਭਾ ਦੇ ਵਿੱਚ ਜਿਹੜੀ ਜ਼ਮੀਨੀ ਚੋਣਾਂ ਹੁਣ ਹੋਣੀਆਂ ਜਲੰਧਰ ਦੇ ਵਿੱਚ, ਸੁਸ਼ੀਲ ਰਿੰਕੂ ਚਿਹਰਾ ਹੋਣਗੇ ਆਮ ਆਦਮੀ ਪਾਰਟੀ ਦਾ। ਪੁੱਛਿਆ ਵੀ ਗਿਆ, ਮਾਨ ਸਾਹਿਬ ਨੇ ਕਹਿ ਦਿੱਤਾ ਕਿ ਨਹੀਂ, ਹਾਲੇ ਤਾਂ ਅਸੀਂ ਪਾਰਟੀ ਮੀਟਿੰਗ ਕਰਾਂਗੇ, ਪਤਾ ਕਰਾਂਗੇ ਵੀ ਉਸ ਤੋਂ ਬਾਅਦ ਡਿਸਾਈਡ ਕਰਾਂਗੇ। ਕੀ ਇੰਨੀ ਜਲਦੀ ਸਾਰਾ ਕੁਝ ਹੋ ਗਿਆ, ਕਿਉਂਕਿ ਅੱਜ ਆਖਰਕਾਰ ਸੁਸ਼ੀਲ ਰਿੰਕੂ 'ਤੇ ਹੀ ਮੋਹਰ ਲੱਗ ਜਾਂਦੀ ਹੈ ਜੀ? ਦੇਖੋ ਸੁਰਿੰਦਰ ਜੀ, ਕਿਸੇ ਵੀ ਪੋਲੀਟੀਕਲ ਪਾਰਟੀ ਦੀ ਜਿਹੜੀ ਫਾਰਮਲ ਅਨਾਊਂਸਮੈਂਟ ਹੁੰਦੀ ਹੈ ਉਹ ਸਾਰੀਆਂ ਇੰਟਰਨਲ ਫਾਰਮੈਲਿਟੀਜ਼ ਕੰਪਲੀਟ ਕਰਨ ਤੋਂ ਬਾਅਦ ਹੁੰਦੀ ਹੈ। ਬੇਸ਼ੱਕ ਕਿਆਸਰਾਈਆਂ ਸੀਗੀਆਂ ਔਰ ਉਹਨਾਂ ਦਾ ਜਿਹੜਾ ਜੁਆਇਨ ਕਰਨਾ ਉਹ ਵੀ ਇਸ ਵੱਲ ਇਸ਼ਾਰਾ ਕਰਦਾ ਸੀਗਾ, ਲੇਕਿਨ ਜਦੋਂ ਤੱਕ ਇੱਕ ਫਾਰਮਲ ਮੋਹਰ ਨਾ ਲੱਗ ਜਾਏ ਤਾਂ ਕੋਈ ਵੀ ਜ਼ਿੰਮੇਵਾਰ ਪਾਰਟੀ ਜਿਹੜੀ ਆ ਉਸ ਬਾਰੇ ਹਾਮੀ ਨਹੀਂ ਭਰ ਸਕਦੀ। ਸੋ ਇਹੀ ਰੀਜ਼ਨ ਸੀ ਕਿ ਪਹਿਲਾਂ ਮਾਨ ਸਾਹਿਬ ਨੇ ਕਿਹਾ ਕਿ ਬਈ ਹਜੇ ਵਿਚਾਰ ਵਿਮਰਸ਼ ਹੋਏਗਾ, ਤੇ ਉਹ ਹਾਲਾਂਕਿ ਉਹ ਸਾਰਾ ਕੁਝ ਚੱਲ ਰਿਹਾ ਸੀਗਾ ਔਰ ਜਦੋਂ ਪਾਰਟੀ ਵੱਲੋਂ ਫਾਈਨਲ ਡਿਸੀਜਨ ਲਿੱਤਾ ਗਿਆ ਤਾਂ ਉਹ ਅਨਾਊਂਸ ਕਰ ਦਿੱਤਾ ਗਿਆ ਜੀ। ਪਰ ਮਲਹੋਤਰਾ ਜੀ, ਸ਼ੀਤਲ ਅੰਗਰਾਲ ਜਿਹੜਾ ਫੈਕਟਰ ਹੈ ਉਹਨੂੰ ਕਿਵੇਂ ਸੰਭਾਲੋਗੇ, ਕਿਉਂਕਿ ਇੱਕ ਜਗ੍ਹਾ ਦੋਨੋਂ ਜਿੱਥੇ ਇੱਕ ਦੂਜੇ ਦਾ 36 ਦਾ ਅੰਕੜਾ ਰਿਹਾ ਹੋਵੇ, ਅਤੇ ਕਿਉਂਕਿ ਸੁਸ਼ੀਲ ਰਿੰਕੂ ਇਹ ਤਾਂ ਹੈ ਨਹੀਂ ਕਿ ਥੋੜ੍ਹੇ ਦੇਰ 45 ਸਾਲ ਉਹ ਪਰਿਵਾਰ ਉਸ ਜਲੰਧਰ ਵੈਸਟ ਤੋਂ ਕਾਂਗਰਸ ਦੀ ਨੁਮਾਇੰਦਗੀ ਕਰਦਾ ਆ ਰਿਹਾ, ਅਤੇ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸ਼ੀਤਲ ਅੰਗਰਾਲ ਕਿਆਸ ਰਹੀਆਂ ਇਹ ਸੀ ਕਿ ਸ਼ੀਤਲ ਅੰਗਰਾਲ ਦੇ ਭਰਾ ਰਾਜਨ ਅੰਗਰਾਲ ਵਾਸਤੇ ਫਾਈਟ ਚੱਲ ਰਹੀ ਸੀ ਕਿ ਉਹ ਚਿਹਰਾ ਬਣਨਗੇ, ਪਰ ਫਿਰ ਆਮ ਆਦਮੀ ਪਾਰਟੀ ਦੇ ਜਿਹੜੇ ਸਿਧਾਂਤ ਸੀ ਕਿ ਨਹੀਂ ਪਰਿਵਾਰਵਾਦ ਅਸੀਂ ਦਿਖਾਉਣਾ ਨਹੀਂ, ਉਹ ਬਿਲਕੁਲ ਬਹੁਤ ਸਹੀ ਸੀਗਾ। ਉਹਨੂੰ ਕਿਵੇਂ ਹੈਂਡਲ ਕਰੋਗੇ, ਕਿਉਂਕਿ ਅੰਦਰ ਜਿਹੜੀ ਟੀਜ਼ ਰਹਿ ਜਾਂਦੀ ਹੈ ਜੀ? ਨਹੀਂ ਨਹੀਂ, ਦੇਖੋ ਜਿਹੜੀ ਗੱਲ ਤੁਸੀਂ ਕੀਤੀ ਕਿ ਬਈ ਪਰਿਵਾਰਵਾਦ, ਡੈਫੀਨੇਟਲੀ ਸਾਰੇ ਲੋਕ ਜਾਣਦੇ ਹੈਗੇ ਆ, ਈਵਨ ਅੰਗੂਰਾਲ ਸਾਹਿਬ ਵੀ ਜਾਣਦੇ ਹੈਗੇ ਆ। ਔਰ ਤੁਸੀਂ ਦੇਖੋ ਕਿ ਹੁਣ ਤਾਂ ਦੋਨਾਂ ਦਾ ਟਰੈਕ ਹੀ ਟੋਟਲੀ ਡਿਫਰੈਂਟ ਹੋ ਗਿਆ। ਅੰਗੂਰਾਲ ਸਾਹਿਬ MLA ਹੈਗੇ ਆ, ਵਿਧਾਨ ਸਭਾ 'ਚ ਹੈਗੇ ਆ, ਔਰ ਰਿੰਕੂ ਜੀ ਨੇ ਫਾਈਟ ਕਰਨਾ ਹੈਗਾ ਲੋਕ ਸਭਾ ਦੇ ਲਈ। ਹੁਣ ਤਾਂ ਟੋਟਲੀ ਡਿਫਰੈਂਟ ਟਰੈਕ ਹੋ ਗਿਆ ਐਂਡ ਬੋਥ ਆਰ ਇਨ ਦਾ ਸੇਮ ਟੀਮ ਐਂਡ ਪੋਲੀਟਿਕਸ ਇਜ਼ ਅ ਟੀਮ ਗੇਮ। ਔਰ ਮੈਨੂੰ ਲੱਗਦਾ ਹੈ ਕਿ ਅੰਗੂਰਾਲ ਸਾਹਿਬ ਹੁਣ ਪੂਰਾ ਜ਼ੋਰ ਲਗਾਉਣਗੇ ਕਿ ਬਈ ਰਿੰਕੂ ਜੀ ਜਿਹੜੇ ਆ ਉਹ ਪੂਰੀ ਜ਼ੋਰਦਾਰ ਮੈਜੋਰਟੀ ਦੇ ਨਾਲ ਇੱਥੋਂ ਜਿੱਤ ਕੇ ਜਾਣ, ਅਤੇ ਜਿਹਦੇ ਨਾਲ ਅੰਗੂਰਾਲ ਸਾਹਿਬ ਦੀ ਵੀ ਜਿਹੜੀ ਪੋਜੀਸ਼ਨ ਹੈ ਉਹ ਪਾਰਟੀ ਵਿੱਚ ਵੀ ਔਰ ਲੋਕਾਂ ਵਿੱਚ ਵੀ ਮਜ਼ਬੂਤ ਹੋਏਗੀ। ਸੋ ਮੈਨੂੰ ਨਹੀਂ ਲੱਗਦਾ ਇੱਥੇ ਕੋਈ ਕਨਫਲਿਕਟ ਆਫ ਇੰਟਰਸਟ ਹੈਗਾ, ਔਰ ਸਾਡੇ ਸਾਰੇ MLA, ਸਾਰੇ ਵਲੰਟੀਅਰਸ ਔਰ ਸਾਡੇ ਸਪੋਰਟਰਸ ਜਿਹੜੇ ਹੈ ਸਾਰੇ ਮਿਲ ਕੇ ਜ਼ੋਰ ਲਗਾਉਣਗੇ ਔਰ ਰਿੰਕੂ ਜੀ ਨੂੰ ਉੱਥੋਂ ਜਿਤਾ ਕੇ ਭੇਜਣਗੇ ਜੀ। ਪਰ ਮਲਹੋਤਰਾ ਜੀ, ਵੀ ਅਕਸਰ ਆਪਾਂ ਦੇਖਦੇ ਹਾਂ ਵੈਸੇ ਹਰ ਪਾਰਟੀ 'ਚ, ਪਰ ਆਮ ਆਦਮੀ ਪਾਰਟੀ 'ਚ ਇਹ ਸੀ ਕਿ ਆਮ ਬੰਦਾ ਉੱਪਰ ਉੱਠਦਾ ਹੈ, ਆਮ ਬੰਦੇ ਦੀ ਸੁਣੀ ਜਾਂਦੀ ਹੈ, ਨਾਮ ਹੀ ਆਮ ਆਦਮੀ ਪਾਰਟੀ ਸੀ। ਅਤੇ ਜਿਵੇਂ ਮੈਂ ਕੱਲ੍ਹ ਵੀ ਸਗੋਂ ਜ਼ਿਕਰ ਕੀਤਾ ਸੀ ਡਿਬੇਟ ਦੇ ਵਿੱਚ ਕਿ 92 ਜਿਹੜੇ ਵਿਧਾਇਕ ਸੀ ਲੋਕਾਂ ਨੂੰ ਨਾਮ ਨਹੀਂ ਪਤਾ ਸੀ, ਅਤੇ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇੰਨਾ ਖੁੰਗਾਰਾ ਦਿੱਤਾ ਕਿ 92 ਵਿਧਾਇਕ ਲਿਆ ਕੇ ਖੜ੍ਹੇ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਜਿਹੜੀ ਉਹ ਐਕ ਸੀ ਕਿ ਅਸੀਂ ਆਮ ਲੋਕ, ਕੋਈ ਵੀ ਬੰਦਾ ਇੱਥੋਂ ਉੱਠ ਕੇ ਕਰ ਸਕਦਾ ਹੈ। ਆਹ ਜਿਹੜਾ ਪਾਇਲਟ ਪ੍ਰੋਜੈਕਟ ਹੈਗਾ, ਕਿਉਂਕਿ ਕੱਲ੍ਹ ਆਉਂਦੇ ਨੇ ਉਹ ਪਾਇਲਟ, ਇਹਨੂੰ ਪਾਇਲਟ ਜਾਂ ਆਪਾਂ ਕਹਾਂਗੇ ਪਾਇਲਟ ਕੈਂਡੀਡੇਟ ਲਾ ਦੇਣਾ, ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਹ ਵੀ ਫਿਰ ਉਹ ਬਾਕੀ ਜਿਵੇਂ ਪਾਰਟੀਆਂ ਕਰਦੀਆਂ ਨੇ, ਤੁਹਾਨੂੰ ਨਹੀਂ ਲੱਗਦਾ ਕਿ ਉਸੇ ਲਕੀਰ 'ਤੇ ਚੱਲਣਾ ਸ਼ੁਰੂ ਹੋ ਗਏ ਨੇ? ਨਹੀਂ ਨਹੀਂ, ਦੇਖੋ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਹੀ ਪਾਰਟੀ ਹੈ, ਪਰ ਉਸ ਵਿੱਚ ਸਾਡਾ ਜਿਹੜਾ ਮੁੱਖ ਸਿਧਾਂਤ ਹੈ ਕਿ ਜਿਹੜਾ ਸਾਡਾ ਕੈਂਡੀਡੇਟ ਹੋਣਾ ਚਾਹੀਦਾ ਜਾਂ ਕੋਈ ਵੀ ਲੀਡਰ ਹੋਣਾ ਚਾਹੀਦਾ ਉਹ ਸੱਚਾ ਸੁੱਚਾ ਇਮਾਨਦਾਰ ਹੋਣਾ ਚਾਹੀਦਾ। ਔਰ ਇਸ ਪੱਖ ਨੂੰ ਦੇਖਦੇ ਹਾਂ, ਰਿੰਕੂ ਜੀ ਦੇ ਉੱਤੇ ਇਸ ਤਰ੍ਹਾਂ ਦਾ ਕੋਈ ਵੀ ਇਲਜ਼ਾਮ ਨਹੀਂ ਹੈ ਕਿ ਉਹਨਾਂ ਨੂੰ ਇਸ ਪੁਆਇੰਟ ਆਫ ਵਿਊ ਤੋਂ ਡਿਸਕੁਆਲੀਫਾਈ ਕੀਤਾ ਜਾਏ। ਔਰ ਜੇ ਅਸੀਂ ਤੁਸੀਂ ਦੇਖਿਆ ਕਿ ਜਿਹੜੇ ਸਾਡੇ ਜ਼ਿਆਦਾਤਰ ਕੈਂਡੀਡੇਟ ਸੀਗੇ ਉਹ ਆਮ ਘਰਾਂ ਦੇ ਲੋਕ ਸੀਗੇ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਕੋਈ ਆਪਣੀ ਮਿਹਨਤ ਦੇ ਨਾਲ
ਪਹਿਲਾਂ ਇਸਟੈਬਲਿਸ਼ ਹੋਇਆ ਫਾਈਨੈਂਸ਼ੀਅਲੀ ਜਾਂ ਪੋਲੀਟੀਕਲੀ, ਅਸੀਂ ਉਹਨਾਂ ਨੂੰ ਬਿਲਕੁਲ ਆਪਣੇ 'ਚ ਇੰਕਲੂਡ ਨਹੀਂ ਕਰਨਾ। ਸਾਡਾ ਬੇਸਿਕ ਕ੍ਰਾਈਟੀਰੀਆ ਇਹ ਹੈ ਕਿ ਉਹ ਸੱਚੇ ਸੁੱਚੇ ਇਮਾਨਦਾਰ ਹੋਣੇ ਚਾਹੀਦੇ ਆ ਔਰ ਸਮਾਜ ਸੇਵਾ ਦਾ ਉਹਨਾਂ ਦਾ ਇਤਿਹਾਸ ਹੋਣਾ ਚਾਹੀਦਾ ਤਾਂ ਕਿ ਅੱਗੇ ਜਾ ਕੇ ਸਮਾਜ ਨੂੰ ਵੀ ਉਹਦਾ ਫਾਇਦਾ ਹੋਏ ਔਰ ਪਾਰਟੀ ਨੂੰ ਵੀ ਫਾਇਦਾ ਹੋਏ। ਸੋ ਮੇਰੇ ਖਿਆਲ ਨਾਲ ਕੋਈ ਐਸਾ ਸਿਧਾਂਤਕ ਕਨਫਲਿਕਟ ਨਹੀਂ ਹੈ ਕਿ ਜਿਸ ਕਰਕੇ ਅਸੀਂ ਰਿੰਕੂ ਜੀ 'ਤੇ ਕੋਈ ਉਂਗਲੀ ਚੁੱਕ ਸਕੀਏ। ਪਰ ਉਧਰ ਕੁਛ ਸਮਰਥਕ ਜਿਹੜੇ ਕਿ ਸ਼ੀਤਲ ਅੰਗਰਾਲ ਦੇ ਸੀ, ਉਹ ਬੜੇ ਨਾਰਾਜ਼ ਦਿਖਾਈ ਦੇ ਰਹੇ ਨੇ ਕਿਉਂਕਿ ਵੀਡੀਓਜ਼ ਵੀ ਜਿਵੇਂ ਵਾਇਰਲ ਹੋਈਆਂ। ਉਹ ਕਿਸ ਤਰੀਕੇ, ਕਿਉਂਕਿ ਰਿੰਕੂ ਵਾਸਤੇ ਇੱਕ ਸਭ ਤੋਂ ਵੱਡੀ ਫਾਈਟ ਆਣੀ ਇਹ ਆਣੀ ਹੈ ਕਿ ਇੱਕ ਤਾਂ ਅੰਦਰਲੀ ਸਿਆਸਤ, ਜਿਹੜੇ ਕਿ ਸਮਰਥਕ ਆਮ ਆਦਮੀ ਪਾਰਟੀ ਦੇ ਸਮਰਥਕ, ਉਹਨਾਂ ਨੂੰ ਕਿਵੇਂ ਆਪਣੇ ਨਾਲ ਲੈ ਕੇ ਚੱਲਣਾ, ਅਤੇ ਇੱਕ ਜਿਹੜੇ ਕਾਂਗਰਸ ਦੇ ਸਮਰਥਕ, ਜਿਹੜੀ ਕਾਂਗਰਸ ਦੇ ਵੋਟ ਸੀਗੀ, ਉਹਨਾਂ ਨੂੰ ਕਿਵੇਂ ਕਨਵਿੰਸ ਕਰਾਉਣਾ ਕਿ ਹਾਂ ਕਿ ਮੈਂ ਕਿਉਂ ਆਮ ਆਦਮੀ ਪਾਰਟੀ 'ਚ ਆਇਆ। ਜੀ ਦੇਖੋ, ਸਮਰਥਕਾਂ ਵਿੱਚ ਕਈ ਵਾਰੀ ਇਹ ਕਨਫਿਊਜ਼ਨ ਰਹਿੰਦਾ ਹੈਗਾ ਔਰ ਉਹ ਚਾਹੁੰਦੇ ਹੁੰਦੇ ਹੈ ਕਿ ਵੀ ਜਿਹੜੇ ਉਹਨਾਂ ਦੇ ਜਿਨ੍ਹਾਂ ਦੇ ਉਹ ਕਲੋਜ਼ ਨੇ ਉਹੀ ਵਿਅਕਤੀ ਜਿਹੜਾ ਉਹਨੂੰ ਟਿਕਟ ਮਿਲੇ, ਔਰ ਜਦੋਂ ਟਿਕਟ ਨਹੀਂ ਮਿਲਦੀ ਉਹ ਨੈਚੁਰਲ ਹੈਗਾ ਕਿ ਵੀ ਥੋੜ੍ਹੀ ਦੇਰ ਲਈ ਉਹਨਾਂ ਨੂੰ ਨਿਰਾਸ਼ਾ ਰਹਿੰਦੀ ਹੈਗੀ ਹੈ। ਪਰ ਸਾਡੇ ਜਿੰਨੇ ਵੀ ਵਲੰਟੀਅਰਸ ਨੇ ਔਰ ਜਿੰਨੇ ਵੀ ਲੀਡਰਸ ਨੇ ਉਹ ਸਾਰੇ ਪਾਰਟੀ ਦੇ ਪ੍ਰਤੀ ਜ਼ਿਆਦਾ ਵਫ਼ਾਦਾਰ ਨੇ। ਉਹਨਾਂ ਲਈ ਪਾਰਟੀ ਜਿਹੜੀ ਹੈ ਉਹ ਮਾਂ ਹੈਗੀ ਹੈ, ਪਾਰਟੀ ਜ਼ਿਆਦਾ ਇੰਪੋਰਟੈਂਟ ਹੈਗੀ ਹੈ। ਠੀਕ ਹੈ, ਹਰ ਕੋਈ ਕਿਧਰੇ ਵੀ ਤੁਸੀਂ ਇਹ ਦੇਖ ਲਓ, ਕੋਈ ਕੈਂਡੀਡੇਟ ਚੁਣਿਆ ਜਾਣਾ ਹੁੰਦਾ ਹੋਏ ਤਾਂ 10 ਲੋਕ ਹੁੰਦੇ ਨੇ ਉਸਦੇ ਪਿੱਛੇ, ਹਰ ਇੱਕ ਦੇ ਪਿੱਛੇ ਸੈਂਕੜੇ ਲੋਕ ਹੁੰਦੇ ਨੇ। ਸੋ ਟਿਕਟ ਤਾਂ ਇੱਕ ਨੂੰ ਹੀ ਮਿਲਣੀ ਹੈਗੀ ਹੈ। ਸੋ ਜਿਹਨਾਂ ਨੂੰ ਨਹੀਂ ਮਿਲਦੀ ਉਹਨਾਂ ਨੂੰ ਥੋੜ੍ਹੀ ਦੇਰ ਲਈ ਨਿਰਾਸ਼ਾ ਜ਼ਰੂਰ ਹੁੰਦੀ ਹੈ, ਲੇਕਿਨ ਪਾਰਟੀ ਦਾ ਆਦੇਸ਼ ਜਿਹੜਾ ਉਹ ਸਾਰਿਆਂ ਦੇ ਲਈ ਸਰਵੋਪਰੀ ਹੁੰਦਾ ਹੈਗਾ ਔਰ ਅਖੀਰ ਸਾਰਿਆਂ ਨੇ ਪਾਰਟੀ ਦੇ ਨਾਲ ਹੀ ਚੱਲਣਾ ਹੁੰਦਾ। ਔਰ ਬੜੀ ਛੇਤੀ ਤੁਸੀਂ ਦੇਖੋਗੇ ਕਿ ਜਿਹੜਾ ਨਿਰਾਸ਼ਾ ਦਾ ਕੁਛ ਲੋਕਾਂ 'ਚ ਅਗਰ ਹੈ, ਮੈਨੂੰ ਤਾਂ ਨਹੀਂ ਲੱਗਦਾ ਕਿਉਂਕਿ ਅਸੀਂ ਸਾਰੇ ਪਾਰਟੀ ਦੇ ਵਫ਼ਾਦਾਰ ਸਿਪਾਹੀ ਹੈਗੇ ਹਾਂ ਔਰ ਪਾਰਟੀ ਲੀਡਰਸ਼ਿਪ ਜੋ ਵੀ ਫੈਸਲਾ ਲੈਂਦੀ ਹੈ ਉਹ ਪਾਰਟੀ ਦੇ ਹਿੱਤ ਵਿੱਚ ਲੈਂਦੀ ਹੈ, ਪਾਰਟੀ ਦੇ ਚੰਗੇ ਭਵਿੱਖ ਲਈ ਲੈਂਦੀ ਹੈਗੀ ਹੈ। ਸੋ ਸਾਨੂੰ ਸਾਰਿਆਂ ਨੂੰ ਉਸ ਦੇ ਵਿੱਚ ਵਿਸ਼ਵਾਸ ਹੈਗਾ ਔਰ ਬੜੀ ਛੇਤੀ ਤੁਸੀਂ ਦੇਖੋਗੇ ਕਿ ਸਾਰੇ ਦੇ ਸਾਰੇ ਇਕੱਠੇ ਹੋ ਕੇ ਰਿੰਕੂ ਜੀ ਦੇ ਲਈ ਕੰਮ ਕਰਨਗੇ ਔਰ ਉਹਨਾਂ ਨੂੰ ਜਿਤਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਜੀ ਮਲਹੋਤਰਾ ਜੀ, ਉੱਧਰ ਈਸਾਈ ਭਾਈਚਾਰਾ ਉਹਨਾਂ ਨੇ ਆਪਣਾ ਇੱਕ ਕੈਂਡੀਡੇਟ ਖੜਾ ਕਰ ਦਿੱਤਾ, ਉਸ ਨੂੰ ਕਿਵੇਂ ਦੇਖਦੇ ਹੋ? ਕਿੰਨਾ ਕੁ ਇਹ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਏਗਾ ਇਸ ਚੋਣਾਂ ਦੇ ਵਿੱਚ? ਇੱਕ ਨਵੀਂ ਧਿਰ ਆ ਰਹੀ ਹੈ ਕਿਉਂਕਿ ਇੱਥੇ ਫਿਰ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਵੋਟ ਬੈਂਕ ਵੰਡਿਆ ਜਾਂਦਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਦੇਖੋ, ਸਾਡੇ ਜਿਹੜੇ ਈਸਾਈ ਭੈਣ ਭਰਾ ਨੇ ਉਹਨਾਂ ਨੂੰ ਹੱਕ ਹੈਗਾ ਕਿ ਉਹ ਪੋਲੀਟਿਕਸ ਦੇ ਵਿੱਚ ਆਪਣੀ ਸੇ ਜਿਹੜੀ ਆ ਉਹ ਕ੍ਰੀਏਟ ਕਰਨ, ਉਸਦੇ ਉਹਨਾਂ ਨੂੰ ਸੰਵਿਧਾਨਿਕ ਹੱਕ ਹੈਗਾ, ਉਸ ਵਿੱਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਲੇਕਿਨ ਜੇ ਅਸੀਂ ਚੋਣਾਂ ਦੇ ਪੁਆਇੰਟ ਆਫ ਵਿਊ ਤੋਂ ਦੇਖੀਏ ਤਾਂ ਪੰਜਾਬ ਦੇ ਵਿੱਚ ਟੋਟਲ 1.3% ਉਹਨਾਂ ਦੀ ਸਟਰੈਂਥ ਹੈਗੀ ਹੈ। ਸੋ ਕੋਈ ਬਹੁਤ ਜ਼ਿਆਦਾ ਸਟਰੈਂਥ ਨਹੀਂ ਹੈ ਉਹਨਾਂ ਦੀ ਔਰ ਉਸਦੇ ਵਿੱਚ ਵੀ ਜਿਹੜਾ ਹੈ ਬਹੁਤ ਸਾਰੇ ਲੋਕ ਜਿਹੜੇ ਅਲੱਗ ਅਲੱਗ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ। ਸੋ ਮੇਰੇ ਖਿਆਲ ਨਾਲ ਫਿਲਹਾਲ ਇਹਦੇ ਵਿੱਚ ਕੋਈ ਜ਼ਿਆਦਾ ਉਹਨਾਂ ਦਾ ਅਸਰ ਦੇਖਣ ਨੂੰ ਨਹੀਂ ਮਿਲੇਗਾ। ਠੀਕ ਹੈ, ਉਹਨਾਂ ਨੇ ਆਪਣੀ ਪਾਰਟੀ ਬਣਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਨੂੰ ਬੈਸਟ ਆਫ ਲੱਕ ਕਹਿੰਦੇ ਹਾਂ। ਲੇਕਿਨ ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਧਰਮ ਦੇ ਆਧਾਰ 'ਤੇ ਪਾਰਟੀ ਬਣਾਉਣ ਦੀ ਥਾਂ ਜੇ ਉਹ ਇੱਕ ਸੈਕੂਲਰ ਅਪਰੋਚ ਜਿਹੜੇ ਕਿ ਦੇਸ਼ ਦੇ ਸੰਵਿਧਾਨ ਦੇ ਮੁਤਾਬਿਕ ਹੈਗੀ ਹੈ ਉਸ ਨੂੰ ਅਪਣਾਉਣ ਤਾਂ ਉਹ ਜ਼ਿਆਦਾ ਅੱਛਾ ਹੋਏਗਾ। ਅਦਰਵਾਈਜ਼ ਵੀ ਵਿਸ਼ ਦਮ ਬੈਸਟ ਆਫ ਲੱਕ। ਜਿਹੜੀ ਆ ਗੱਲ ਤੁਸੀਂ ਕਹੀ ਹੈ, ਵਾਕਈ ਵੀ ਸੈਕੂਲਰ ਅਪਰੋਚ ਕਿਉਂ, ਮਤਲਬ ਉਹਨਾਂ ਨੂੰ ਉਹ ਸੋਚਣ 'ਤੇ ਮਜਬੂਰ ਹੋ ਗਏ, ਕਿਉਂ ਇਹੋ ਜਿਹਾ ਕਦਮ? ਇਹ ਬਿਲਕੁਲ ਗੱਲ ਤੁਹਾਡੀ ਵਾਜਬ ਹੈ ਕਿ ਜਿਵੇਂ ਮੈਂ ਵੀ ਤੁਹਾਨੂੰ ਇਹੀ ਸਵਾਲ ਕੀਤਾ, ਈਸਾਈ ਭਾਈਚਾਰਾ ਕਿਉਂ ਇਹ ਸਭ ਚੀਜ਼ਾਂ ਹੋ ਰਹੀਆਂ, ਵੀ ਕਿਉਂ ਉਹਨਾਂ ਦੀ ਇੱਕ ਸੋਚ ਇਹੋ ਜਿਹੀ ਹੋ ਗਈ ਹੈ ਕਿ ਨਹੀਂ ਸਾਡੇ ਭਾਈਚਾਰੇ ਤੋਂ ਹੀ ਖੜੇ ਹੋਏਗਾ ਤਾਂ ਉਹ ਵੋਟਾਂ ਉਸ ਤਰੀਕੇ ਨਾਲ ਆ ਜਾਣਗੀਆਂ? ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇੱਧਰਲੇ ਪਾਸੇ ਅੱਜ ਕੱਲ੍ਹ ਇਹ ਸਭ ਚੀਜ਼ਾਂ ਜ਼ਿਆਦਾ ਸ਼ੁਰੂ ਹੋਈਆਂ ਵੀ ਹੈ। ਤੁਹਾਨੂੰ ਯਾਦ ਹੋਣਾ ਕਿ ਸੁਖਬੀਰ ਬਾਦਲ ਜੀ ਇੱਕ ਭਾਈਚਾਰੇ ਨੂੰ ਲੈ ਕੇ ਕਹਿ ਦਿੰਦੇ ਨੇ ਕਿ ਹਾਂਜੀ ਡਿਪਟੀ ਸੀਐਮ ਇਹਨਾਂ ਦਾ ਬਣੇਗਾ, ਹਰੇਕ ਪਾਰਟੀ ਫਿਰ ਉਸ 'ਚ ਚਲੀ ਜਾਂਦੀ ਹੈ, ਕਾਂਗਰਸ ਉਸ ਤੋਂ ਉੱਪਰ ਆ ਜਾਂਦੀ ਹੈ ਕਿ ਲਓ ਜੀ ਅਸੀਂ ਤਾਂ ਸੀਐਮ ਹੀ ਬਣਾ ਦਿੱਤਾ। ਤਾਂ ਇਹ ਨੈਰੇਟਿਵ ਹੈ ਜਿਹੜਾ ਕਿ ਪਰਟੀਕੁਲਰ ਭਾਈਚਾਰਿਆਂ ਨੂੰ ਲੈ ਕੇ ਵੀ ਵੋਟ ਬੈਂਕ ਦੇਖਦੇ ਨੇ, ਇਹ ਕੈਲਕੂਲੇਸ਼ਨ ਤੁਹਾਨੂੰ ਨਹੀਂ ਲੱਗਦਾ ਕਿ ਹਾਲੇ ਵੀ ਸਿਆਸੀ ਪਾਰਟੀਆਂ ਨਹੀਂ ਸਿੱਖੀਆਂ? ਹਾਲਾਂਕਿ ਤੁਸੀਂ ਬਹੁਤ ਵੱਡੀ ਸਗੋਂ ਉਹਨਾਂ ਨੂੰ ਐਗਜ਼ਾਮਪਲ ਦਿੱਤੀ ਹੈ, ਕਿਉਂਕਿ ਜਿਹੜੇ 92 ਉਮੀਦਵਾਰ ਜਿੱਤੇ ਨੇ ਉਹਨਾਂ ਨੇ ਉਹ ਕੈਡਰ ਕੁਡਰ ਦਾ ਸਾਰਾ ਹੀ ਖਤਮ ਕਰ ਦਿੱਤਾ। ਉਹਨਾਂ ਨੇ ਉਹ ਸਾਰਾ ਸੋਚ ਅਤੇ ਉਹਨਾਂ ਦੀ ਜਿਹੜੇ ਆਪਣੇ ਆਪ ਨੂੰ ਇਹ ਸਮਝਦੇ ਸੀ ਵੱਡੇ ਵੱਡੇ ਸਿਆਸਤਦਾਨ ਕਿ ਇਹ ਸੀਟ ਤਾਂ ਮੇਰੀ ਆ, ਮੈਂ ਇੱਥੇ ਤਾਂ ਕੰਪੇਨਿੰਗ ਕੀ ਕਰਨੀ, ਬਾਕੀਆਂ ਦੀ 4 ਸੀਟਾਂ ਜ਼ਰੂਰ ਜਿਤਾ ਦਾਂਗਾ, ਸਾਰੇ ਵਹਿਮ ਦੂਰ ਕਰ ਦਿੱਤੇ। ਪਰ ਹਾਲੇ ਵੀ ਸਿਆਸਤਦਾਨ ਉਹ ਮਾਈਂਡ ਬਲੌਕ 'ਚ ਨਹੀਂ ਲੱਗਦੇ ਤੁਹਾਨੂੰ ਕਿ ਉਹ ਇੱਥੇ ਹੀ ਅਟਕੇ ਹੋਏ ਨੇ ਹਾਲੇ ਵੀ? ਜੀ
सुरेंद्र जी, एक तां देखो साडे देश दा ये दुखांत हैगा है कि इहो जी छोटी सोच जिहड़ी है हजे भी साडे देश दे विच प्रेविलेंट हैगी है। एक तां मैं निजी तौर ते दे नाल बिल्कुल भी सहमत नहीं, और ओबवियस है कि साडे संविधान दे ये बिल्कुल भी मुताबिक नहीं हैगी, संविधान दे खिलाफ है, और देश की जिहड़ी स्पिरिट हैगी है साडे सर्व धर्म संभाव की जिहड़ी है म्यूचुअल कोऑपरेशन की लव एंड फ्रटरनिटी की जिहड़ी सोच हैगी है वो उसके खिलाफ है। लेकिन इस दे बावजूद आप देखिया कि कुछ पार्टियां जिहड़ियां धर्म के नाम से वंडियां पा के वो इलैक्शन जितने की कोशिश कर दी, और पिछे जे वो कामयाब भी रही है। मैं कहने कोई हिचक नहीं कि भाजपा खास तौर पर रिलीजियस पोलराइजेशन की कोशिश करती हैगी है, और ये जिहड़ा ईसाई भाईचारे का कदम हैगा ये भी मैनू किधरे ना किधरे उन्हां दे नाल ही जुड़िया होया नज़र आंदा है, क्योंकि जिस तरह ही इन्हां दी अनाउंसमेंट हुई तो भाजपा के एक लीडर वालों ट्वीट आ गया कि देखो जी पंजाब विच तां क्रिश्चन स्थान या कुछ इस तरह का बनन जा रहा है, जो कि एक बड़ी मंदभागी गल हैगी, और मैं इहदी जोरदार शब्दों च निंदा करदा। सो इहो जिहियां राजनीतिक ताकतां साडे देश विच सरगर्म हैगियां, और सानू यह मनना पएगा कि वो देश के ताने बाने नूं, समाजिक ताने बाने नूं नुकसान पहुंचाउंदियां सिर्फ ते सिर्फ अपने राजनीतिक हितां दे लई, और इहदे लई सानू सारे लोकां नूं देश दे कल्ले कल्ले नागरिक नूं सुचेत होना पएगा, और इहो जिहियां ताकतां नूं एक मूंह तोड़ जवाब देना पएगा। जी मल्होत्रा जी, भी लतीफपुरा फैक्टर बड़ा विरोधी बड़ा रौला पा रहे हैं, कहते ऐतकी जलंधर चोणां दे विच लतीफपुरा फैक्टर बड़ा आम आदमी पार्टी दे अगेंस्ट जाएगा, किवें देखते हो कि जिहड़ा लतीफपुरा है तो उधरों अमृतपाल वाला, ये दो जिहड़े क्योंकि रीसेंटली होए ने डिवेलपमेंट्स, ये दोनों फैक्टर्स किवें देखते हो कि आम आदमी पार्टी नूं वाकई ए बी एस का डेंट पै सकदा या इसका कोई क्रेडिट मिल सकता? देखो जिते तक लतीफपुरे की गल हैगी है वो एक कानून विरोधी जिहड़ी एक कलोनी उत्थे इस्टैबलिश हुई सी, और सुप्रीम कोर्ट का ऑर्डर सीगा कि इनू छेती तो छेती खाली करवा के कंप्लीशन रिपोर्ट दिती जाए, और सुप्रीम कोर्ट का ऑर्डर इंप्लीमेंट करदिया जिहड़ा है जलंधर इंप्रूवमेंट ट्रस्ट ने वो खाली करवाया हैगा, और उस विच आपां देखिया कि बहुत सारे तनाड लोग जिहड़े हैं उत्थे जमीन ते कब्जा करके बैठे सी, कईयां दे शैलर सीगे, कईयां दे बहुत होर जायदादां सीगियां, बड़िया बड़िया कारां भी उन्होंने रखी हुई सी। सो मैनूं लगता है कि जलंधर के लोग उन्हां दी सारी असलीयत जिहड़ी है वो जाणदे हैगे हैं, सो उन्हां दा मैनूं नहीं लगता कि कोई ज़्यादा असर इस इलैक्शन विच होएगा। और हाँ, उन्हां दे विच जिहड़े कोई जेन्युइन गरीब लोग सीगे साडी सरकार उन्हां नूं मकान भी बना के दे रही है, सो मेरे ख्याल नाल वो फैक्टर जिहड़ा वो न्यूट्रलाइज हो चुका हैगा। और जिथे तक अमृतपाल का सवाल हैगा, एक तो मैं ये समझदा हाँ कि पंजाब विच मेजोरिटी एक बहुत वड्डी मेजोरिटी जिहड़ी है मेरे ख्याल नाल 95% तो उपर जिहड़े सिख ने वो अमृतपाल वर्गी सोच दे नाल सहमत नहीं हैगे। बिल्कुल ठीक है। हाँ जी, और सरकार ने बहुत सियाने तरीके दे नाल ਉਹਦਾ ਜਿਹੜਾ ਇਸ਼ੂ ਹੈ ਉਹ ਹੈਂਡਲ ਕੀਤਾ ਹੈਗਾ, ਹਾਲਾਂਕਿ ਸਾਨੂੰ ਪਤਾ ਸੀ ਕਿ ਉਹ ਕੇਂਦਰੀ ਏਜੰਸੀਆਂ ਦਾ ਬੰਦਾ ਸੀਗਾ ਔਰ ਉਹਨਾਂ ਦੇ ਇਸ਼ਾਰੇ 'ਤੇ ਪੰਜਾਬ ਵਿੱਚ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਮਾਨ ਸਾਹਿਬ ਨੇ ਬਹੁਤ ਹੀ ਸਿਆਣਪ ਦੇ ਨਾਲ ਚੱਲਦੇ ਹੋਏ ਨਾ ਕੇਵਲ ਕੇਂਦਰੀ ਏਜੰਸੀਜ਼ ਨੂੰ ਹੀ ਇਸ ਦੇ ਵਿੱਚ ਇਸਤੇਮਾਲ ਕੀਤਾ ਬਲਕਿ ਉਸਨੂੰ ਟੋਟਲੀ ਤਰ੍ਹਾਂ ਨਿਊਟਰਲਾਈਜ਼ ਕੀਤਾ, ਔਰ ਇੱਕ ਬੜਾ ਸਟਰੋਂਗ ਮੈਸੇਜ ਜਿਹੜਾ ਹੈ ਉਹ ਸਾਰੇ ਪਾਸੇ ਗਿਆ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਡਿਸਟਰਬੈਂਸ ਕ੍ਰੀਏਟ ਕਰਨ ਵਾਲਿਆਂ ਦੇ ਨਾਲ ਸਖਤੀ ਨਾਲ ਨਿਪਟਿਆ ਜਾਏਗਾ, ਔਰ ਸਾਰਾ ਪੰਜਾਬ ਜਿਹੜਾ ਹੈ ਮੈਂ ਸਮਝਦਾ ਕਿ ਅੱਜ ਸੁੱਖ ਦਾ ਸਾਹ ਲੈ ਰਿਹਾ ਹੈਗਾ, ਅਗਰ ਸ਼ੋਰ ਮਚਾ ਰਹੇ ਹੈਗੇ ਤਾਂ ਉਹ ਮੁੱਠੀ ਭਰ ਲੋਕ ਹੈਗੇ ਹੈ ਜਾਂ ਉਹ ਰਾਜਨੀਤਿਕ ਪਾਰਟੀਆਂ ਹੈਗੀਆਂ ਜਿਹੜੀਆਂ ਉਸਦਾ ਲਾਹਾ ਲੈਣਾ ਚਾਹੁੰਦੀਆਂ ਸੀ, ਜਿਹੜੀਆਂ ਚਾਹੁੰਦੀਆਂ ਸੀ ਕਿ ਉਹ ਪੰਜਾਬ ਦੇ ਵਿੱਚ ਡਿਸਟਰਬੈਂਸ ਕ੍ਰੀਏਟ ਕਰੇ ਔਰ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਜਿਹੜਾ ਉਹ ਲਾਗੂ ਕਰਨ ਦਾ ਕੇਂਦਰ ਨੂੰ ਮੌਕਾ ਮਿਲੇ। ਸੋ ਆਮ ਪੰਜਾਬੀ ਜਿਹੜਾ ਹੈ ਇਸ ਤੋਂ ਬਹੁਤ ਖੁਸ਼ ਹੈਗਾ ਔਰ ਸਰਕਾਰ ਦੇ ਨਾਲ ਹੈਗਾ, ਔਰ ਮੈਨੂੰ ਲੱਗਦਾ ਕਿ ਇਸਦਾ ਸਾਡੀ ਸਰਕਾਰ ਨੂੰ ਲਾਭ ਹੋਏਗਾ। ਜੀ ਮਲਹੋਤਰਾ ਜੀ, ਸੰਗਰੂਰ ਦੀਆਂ ਜ਼ਮੀਨੀ ਚੋਣਾਂ, ਦੇਖੋ ਅਕਸਰ ਆਪਾਂ ਦੇਖਦੇ ਹਾਂ ਕਿ ਹੋਰ ਕੋਈ ਹਾਰ ਜੇ, ਜਿਹੜੇ ਵਿਰੋਧੀ ਧਿਰ ਹਾਰ ਜੇ ਤਾਂ ਉਹ ਅਸਰ ਨਹੀਂ ਪੈਂਦਾ, ਪਰ ਸੱਤਾ ਧਿਰ ਜੇ ਉਹ ਹਾਰੇ ਤਾਂ
ਉਦੋਂ ਵਾਕਈ ਵਿਰੋਧੀ ਭਾਰੀ ਹੋ ਜਾਂਦੇ ਨੇ, ਭਾਵੇਂ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਜੋ ਵੀ ਆਪਾਂ ਕਾਰਨ ਲਾ ਲਈਏ, ਬਸ ਉਹਨਾਂ ਨੂੰ ਇੱਕੋ ਚੀਜ਼ ਦਿਖਦੀ ਹੈ ਕਿ ਦੇਖੋ ਤੁਸੀਂ ਸੱਤਾ ਸੀਗੇ, ਤੁਹਾਡੇ ਰਾਜ ਦੇ ਹੁੰਦੇ ਹੋਏ ਤੁਸੀਂ ਇੱਕ ਸੀਟ ਉਹ ਨਹੀਂ ਕੱਢ ਸਕੇ। ਕਿਹੜੀ ਇਹੋ ਜਿਹੀਆਂ ਕਮੀਆਂ ਰਹੀਆਂ ਤੁਹਾਡੇ ਹਿਸਾਬ ਨਾਲ ਕਿ ਸੰਗਰੂਰ ਦੀ ਜ਼ਮੀਨੀ ਚੋਣ ਆਮ ਆਦਮੀ ਪਾਰਟੀ ਹਾਰਦੀ ਹੈ ਅਤੇ ਉਹ ਇੱਥੇ ਜਲੰਧਰ ਦੇ ਵਿੱਚ ਉਹ ਜਿਹੜੀਆਂ ਚੀਜ਼ਾਂ ਨਹੀਂ ਦੁਹਰਾਵਾਂਗੇ, ਕਿਹੜਾ ਇੱਕ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਲੱਗਿਆ ਵੀ ਅਸੀਂ ਸਿੱਖਿਆ ਕਿ ਸੰਗਰੂਰ ਦੇ ਵਿੱਚ ਅਤੇ ਘੱਟ ਤੋਂ ਘੱਟ ਵੀ ਉਹ ਜਲੰਧਰ 'ਚ ਰਿਪੀਟ ਨਾ ਕਰੀਏ? ਦੇਖੋ ਸੁਰਿੰਦਰ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਬੇਸ਼ੱਕ ਅਸੀਂ ਸੰਗਰੂਰ ਦੀ ਜ਼ਮੀਨੀ ਚੋਣ ਹਾਰ ਗਏ, ਲੇਕਿਨ ਤੁਸੀਂ ਜਾਣਦੇ ਹੋ ਕਿ ਉੱਥੇ ਜਿਹੜਾ ਲੌਸ ਦਾ ਮਾਰਜਿਨ ਹੈ ਉਹ 1% ਵੀ ਨਹੀਂ ਸੀਗਾ। ਬਿਲਕੁਲ ਐਗਰੀਡ, ਹਾਂਜੀ, ਠੀਕ ਹੈ ਜੀ। ਔਰ ਜਿਹੜੀਆਂ ਸਾਡੀਆਂ ਮੁੱਖ ਵਿਰੋਧੀ ਪਾਰਟੀਆਂ ਹੈ ਉਹਨਾਂ ਦਾ ਤਾਂ ਉੱਥੇ ਬਿਲਕੁਲ ਹੀ ਪੱਤਾ ਸਾਫ਼ ਹੋ ਗਿਆ, ਹਾਲਾਂਕਿ ਸਾਨੂੰ ਤਾਂ ਫਿਰ ਵੀ ਜਿਹੜਾ ਬਹੁਤ ਰਿਸਪੈਕਟੇਬਲ ਵੋਟ ਪਈ ਹੈਗੀ ਹੈ, ਔਰ ਜਿਹੜੇ ਕੈਂਡੀਡੇਟ ਉੱਥੋਂ ਜਿੱਤੇ ਹੈਗੇ ਆ ਉਹਨਾਂ ਦੀ ਪਾਰਟੀ ਦਾ ਅਦਰਵਾਈਜ਼ ਕੋਈ ਜ਼ਿਆਦਾ ਵਜੂਦ ਨਹੀਂ ਹੈਗਾ। ਸੋ ਕਈ ਵਾਰੀ ਜਦੋਂ ਕੋਈ ਨਵੀਂ ਪਾਰਟੀ ਸੱਤਾ ਵਿੱਚ ਆਉਂਦੀ ਹੈਗੀ ਹੈ, ਲੋਕਾਂ ਨੂੰ ਉਸ ਤੋਂ ਇੱਕਦਮ ਬਹੁਤ ਜ਼ਿਆਦਾ ਉਮੀਦਾਂ ਹੁੰਦੀਆਂ ਨੇ, ਔਰ ਲੋਕ ਸਮਝਦੇ ਆ ਸ਼ਾਇਦ ਰਾਤੋਂ ਰਾਤ ਬਦਲਾਵ ਆ ਜਾਏਗਾ, ਲੇਕਿਨ ਉਹ ਇਹ ਭੁੱਲ ਜਾਂਦੇ ਨੇ ਕਿ ਬਈ ਪੁਰਾਣੀਆਂ ਪਾਰਟੀਆਂ ਜਿਹੜੀਆਂ ਨੇ ਸਟੇਟ ਦਾ ਬਹੁਤ ਬੁਰਾ ਹਾਲ ਕਰਕੇ ਗਈਆਂ ਸੀਗੀਆਂ, ਖਜ਼ਾਨਾ ਖਾਲੀ ਸੀਗਾ, ਭ੍ਰਿਸ਼ਟਾਚਾਰੀ ਲੋਕ ਹਜੇ ਵੀ ਚਾਹੇ ਸਰਕਾਰਾਂ ਚੋਂ ਨਿਕਲ ਗਏ, MLAs ਵਗੈਰਾ ਜਿਹੜੇ ਆ ਉਹ ਵਾਈਪ ਆਊਟ ਹੋ ਗਏ, ਲੇਕਿਨ ਅਫਸਰ ਬਹੁਤ ਸਾਰੇ ਜਾਂ ਸਰਕਾਰੀ ਅਮਲਾ ਜਿਹੜਾ ਉਹ ਜਿਹਨਾਂ ਨੂੰ ਉਹਨਾਂ ਨੇ ਭਰਤੀ ਕੀਤਾ ਸੀ, ਜਿਹਨਾਂ ਨੂੰ ਭ੍ਰਿਸ਼ਟਾਚਾਰ ਦੀ ਆਦਤ ਸੀ, ਉਹ ਵੀ ਹਜੇ ਉਹਨਾਂ ਰਾਹਾਂ 'ਤੇ ਹੀ ਚੱਲ ਰਿਹਾ ਸੀਗਾ। ਸੋ ਇੱਕਦਮ ਜਿਹੜਾ ਹੈ ਸ਼ਾਇਦ ਲੋਕ ਰਿਜ਼ਲਟ ਚਾਹੁੰਦੇ ਸੀਗੇ, ਜਿਹੜਾ ਕਿ ਕਿਸੇ ਵੀ ਹਾਲਾਤ ਵਿੱਚ ਪੋਸੀਬਲ ਨਹੀਂ ਹੁੰਦਾ, ਲੇਕਿਨ ਉਸ ਤੋਂ ਬਾਅਦ ਸਾਡੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ। ਤੁਸੀਂ ਦੇਖੋ ਕਿ ਬਿਜਲੀ ਅਸੀਂ ਫ੍ਰੀ ਕੀਤੀ ਹੈ, 90% ਦੇ ਕਰੀਬ ਲੋਕਾਂ ਦੇ ਬਿੱਲ ਅੱਜ ਕੱਲ੍ਹ 0 ਆ ਰਹੇ ਹੈਗੇ ਹੈ, 27,000 ਅਸੀਂ ਸਰਕਾਰੀ ਨੌਕਰੀਆਂ ਦੇ ਚੁੱਕੇ ਹੈਗੇ ਹੈ, ਕਰੀਬ 25,000 ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰ ਚੁੱਕੇ ਹੈਗੇ ਹੈ, ਔਰ ਖੇਤੀ ਨੂੰ ਅਸੀਂ ਜਿਹੜਾ ਪ੍ਰਫੁੱਲਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਪਿਛਲੀ ਵਾਰੀ ਕਣਕ ਹੈਗੀ ਹੈ ਅਸੀਂ ਬਹੁਤ ਤੇਜ਼ੀ ਦੇ ਨਾਲ ਉਸਾਰੀ ਚੁੱਕੀ ਹੈ, ਔਰ ਕਿਸਾਨਾਂ ਦੇ ਖਾਤਿਆਂ 'ਚ 48 ਘੰਟੇ ਦੇ ਅੰਦਰ ਅੰਦਰ ਪੈਸੇ ਪਹੁੰਚ ਗਏ ਸੀ। ਜੇ ਉਹਨਾਂ ਦੀ ਫਸਲ ਖਰਾਬ ਹੋਈ ਉਹਨਾਂ ਨੂੰ ਮੁਆਵਜ਼ਾ ਦਿੱਤਾ, ਹੁਣ ਵੀ ਅਸੀਂ ਮੁਆਵਜ਼ਾ ਜਿਹੜਾ ਵਧਾ ਕੇ ਦੇ ਰਹੇ ਹੈਗੇ ਹਾਂ, ਔਰ ਸਿੱਖਿਆ ਦੇ ਖੇਤਰ ਵਿੱਚ ਵੀ ਕ੍ਰਾਂਤੀ ਆ ਰਹੀ ਹੈ, ਸਿਹਤ ਦੇ ਖੇਤਰ ਵਿੱਚ ਵੀ ਕ੍ਰਾਂਤੀ ਆ ਰਹੀ ਹੈ, ਭ੍ਰਿਸ਼ਟਾਚਾਰ ਜਿਹੜਾ ਉਹ ਆਲਮੋਸਟ ਖਤਮ ਹੋ ਗਿਆ ਜਾਂ ਬਹੁਤ ਹੱਦ ਤੱਕ ਘੱਟ ਗਿਆ ਹੈਗਾ। ਮਾਫੀਆ ਰਾਜ ਜਿਹੜਾ ਹੈ ਜਿਸ 'ਤੇ ਕਾਂਗਰਸੀਆਂ ਅਕਾਲੀਆਂ ਦਾ ਕਬਜ਼ਾ ਸੀਗਾ ਔਰ ਪੰਜਾਬ ਦੇ ਨੌਜਵਾਨਾਂ ਨੂੰ ਕੋਈ ਕੰਮ ਕਾਜ ਦੇ ਰਸਤੇ ਨਹੀਂ ਸੀ ਦਿਖਦੇ, ਉਹ ਵੀ ਉਸ 'ਤੇ ਵੀ ਬਹੁਤ ਜ਼ਿਆਦਾ ਯਾਨੀ ਕਿ ਨਕੇਲ ਕਸੀ ਗਈ ਹੈਗੀ ਹੈ। ਸੋ ਮੈਂ ਸਮਝਦਾ ਜੇ ਪੰਜਾਬ ਦੇ ਲੋਕ ਤਰੱਕੀ ਚਾਹੁੰਦੇ ਹੈ, ਆਪਣੇ ਬੱਚਿਆਂ ਦਾ ਚੰਗਾ ਭਵਿੱਖ ਚਾਹੁੰਦੇ ਹੈਗੇ ਆ, ਆਪਣਾ ਚੰਗਾ ਭਵਿੱਖ ਚਾਹੁੰਦੇ ਆ, ਤਾਂ ਉਹ ਡੈਫੀਨੇਟਲੀ ਆਮ ਆਦਮੀ ਪਾਰਟੀ ਦੇ ਲਈ ਵੋਟ ਕਰਨਗੇ। ਲੇਕਿਨ ਜੇ ਉਹ ਚਾਹੁੰਦੇ ਹੈ ਕਿ ਵੀ ਭ੍ਰਿਸ਼ਟਾਚਾਰ ਔਰ ਪਰਿਵਾਰਵਾਦ ਜਾਰੀ ਰਹੇ, ਤਾਂ ਜੇ ਕਾਂਗਰਸ ਤੁਸੀਂ ਦੇਖ ਲਿਆ ਕਿ ਸੰਤੋਖ ਚੌਧਰੀ ਜੀ ਦੀ ਹੀ ਪਤਨੀ ਨੂੰ ਕਾਂਗਰਸ ਨੇ ਟਿਕਟ ਦੇ ਦਿੱਤੀ, ਔਰ ਟੌਪ ਟੂ ਬੋਟਮ ਜਿਹੜਾ ਹੈ ਪਰਿਵਾਰਵਾਦ 'ਚ ਫਸੇ ਹੋਏ ਹੈਗੇ ਹੈ, ਚਾਹੇ ਇਹਨਾਂ ਦੀ ਤੁਸੀਂ ਨੈਸ਼ਨਲ ਲੀਡਰਸ਼ਿਪ ਲੈ ਲਓ ਔਰ ਅਕਾਲੀਆਂ ਦਾ ਤੁਸੀਂ ਲੈ ਲਓ, ਉਹ ਵੀ ਇੱਕ ਪਰਿਵਾਰ ਦੀ ਪਾਰਟੀ ਹੈਗੀ ਹੈ, ਔਰ ਭ੍ਰਿਸ਼ਟਾਚਾਰ ਦਾ ਤਾਂ ਉਹਨਾਂ ਨੇ ਤਾਂ ਕੋਈ ਹੱਦਾਂ ਬੰਨੀ। ਮਲਹੋਤਰਾ ਜੀ, ਇੱਥੇ ਹੋ ਸਕਦਾ ਕਿ ਇੱਥੇ ਕੋਈ ਥੋੜ੍ਹਾ ਡਿਫਰੈਂਟ ਓਪੀਨੀਅਨ ਨਹੀਂ ਹੋ, ਕਿਉਂਕਿ ਮੈਨੂੰ ਇਹ ਲੱਗਦਾ ਕਿ ਚਾਹੇ ਸਰਕਾਰੀ ਹੁਣ ਜਿਵੇਂ ਮੰਨ ਲਓ, ਪਹਿਲਾਂ ਕੀ ਹੁੰਦਾ ਸੀ, ਇਹੀ ਹੁੰਦਾ ਸੀ ਕਿ ਜੇ ਸਰਕਾਰੀ ਮੁਲਾਜ਼ਮ ਹੈ ਅਗਰ ਉਹਦੀ ਡਿਊਰਿੰਗ ਡਿਊਟੀ ਅਗਰ ਉਹ ਐਕਸਪਾਇਰ ਹੋ ਜਾਂਦਾ ਤਾਂ ਉਹਦੇ ਪਰਿਵਾਰ ਦੇ ਵਿੱਚੋਂ ਹੀ ਉਹਨੂੰ ਨੌਕਰੀ ਦਿੱਤੀ ਜਾਂਦੀ ਹੈ, ਇੱਕ ਸਿੰਪਥੀ ਹੁੰਦੀ ਹੈ ਤਾਂ ਕਿ ਉਹਦਾ ਉਸ ਤਰੀਕੇ ਨਾਲ ਘਰ ਚੱਲੇ, ਇਹ ਸਰਕਾਰ ਦਾ ਇੱਕ ਰੂਲ ਹੈ। ਇੱਥੇ ਆਪਾਂ ਉਹ ਪਰਿਵਾਰਵਾਦ ਨਾਲ ਵਾਕਈ ਜੋੜ ਸਕਦੇ ਹਾਂ, ਕਿਉਂਕਿ ਅਕਸਰ ਪਾਰਟੀਆਂ ਇਹੀ ਕਰਦੀਆਂ, ਕਿਉਂਕਿ ਉਹਨਾਂ ਦਾ ਨੁਮਾਇੰਦਾ ਸੀ ਉਹਦੀ ਡੈਥ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹਦੇ ਪਰਿਵਾਰ ਨੂੰ ਲਿਆਉਂਦਾ। ਇੱਕ ਹਰੇਕ ਪਾਰਟੀ ਨੂੰ ਬੈਨੀਫਿਟ ਕੀ ਹੁੰਦਾ, ਇੱਕ ਤਾਂ ਇਹ ਹੁੰਦਾ ਕਿ ਮੈਸੇਜ ਇਹ ਜਾਂਦਾ ਹੈ ਬਾਕੀਆਂ ਨੂੰ ਕਿ ਅਸੀਂ ਉਹਨਾਂ ਦੇ ਪਰਿਵਾਰ ਦੀ ਰਾਖੀ ਕਰ ਲਈ, ਅਤੇ ਦੂਜਾ ਉਹ ਸਿੰਪਥੀ ਵੋਟ ਜਿਹੜਾ ਹੈ ਉਸ 'ਤੇ ਮੈਂ ਤੁਹਾਡਾ ਮੇਰਾ ਸਵਾਲ ਵੀ ਅਗਲਾ ਹੀ ਸੀ ਕਿ ਤੁਹਾਨੂੰ ਲੱਗਦਾ ਕਰਮਜੀਤ ਕੌਰ ਜੀ ਨੂੰ ਜਿਹੜਾ ਸਿੰਪਥੀ ਆਣੀ ਹੈ ਉਹ ਸਿੰਪਥੀ ਵੋਟ ਵਾਕਈ ਥੋੜ੍ਹਾ ਭਾਰੀ ਪੈ ਸਕਦਾ ਕਰਮਜੀਤ ਕੌਰ ਜੀ ਦੇ ਆਮ ਆਦਮੀ ਪਾਰਟੀ ਦੇ? ਜੇ ਨਹੀਂ, ਦੇਖੋ ਜਿੱਥੇ ਤੱਕ ਨੌਕਰੀ ਦਾ ਸਵਾਲ ਹੈਗਾ ਉਸਨੂੰ ਅਸੀਂ ਪੋਲੀਟਿਕਸ ਦੇ ਨਾਲ ਪੈਰਲਲ ਨਹੀਂ ਲੈ ਸਕਦੇ। ਪੋਲੀਟਿਕਸ ਜਿਹੜੀ ਹੈ ਸਮਾਜ ਸੇਵਾ ਦਾ ਇੱਕ ਜ਼ਰੀਆ ਹੈਗਾ, ਔਰ ਇੱਥੇ ਪਿਤਾ ਤੋਂ ਬਾਅਦ ਪੁੱਤਰ ਨੂੰ ਜਾਂ ਪਿਤਾ ਪਤੀ ਤੋਂ ਬਾਅਦ ਪਤਨੀ ਨੂੰ ਦੇਣਾ ਜਿਹੜਾ ਉਹ ਡੈਫੀਨੇਟਲੀ ਮੈਂ ਸਮਝਦਾ ਕਿ ਇੱਕ ਪਰਿਵਾਰਵਾਦ ਨੂੰ ਹੀ ਵਧਾਵਾ ਦੇਣਾ, ਕਿਉਂਕਿ ਕੀ ਗੱਲ ਪੂਰੇ ਜਲੰਧਰ ਦੇ ਵਿੱਚ ਕਾਂਗਰਸ ਨੂੰ 125 ਸਾਲ ਪੁਰਾਣੀ ਪਾਰਟੀ ਹੈਗੀ, 135 ਸਾਲ ਪੁਰਾਣੀ ਸੋਰੀ, ਅਤੇ ਇਸ ਪਰਿਵਾਰ ਤੋਂ ਇਲਾਵਾ ਹੋਰ ਕੋਈ ਕੈਂਡੀਡੇਟ ਹੀ ਨਹੀਂ ਲੱਭਿਆ।
ਸੋ ਔਰ ਕੋਈ ਫਾਈਨੈਂਸ਼ਲੀ ਇੰਨੇ ਵੀਕ ਨਹੀਂ ਹੈਗੇ ਉਹ ਕਿ ਵੀ ਉਹਨਾਂ ਨੂੰ ਇਸ ਤਰ੍ਹਾਂ ਦੀ ਮਦਦ ਦੀ ਜ਼ਰੂਰਤ ਹੈ, ਜਦਕਿ ਜਲੰਧਰ ਜਿਹੜਾ ਏਡੀ ਵੱਡੀ ਕੌਂਸਟੀਚੁਐਂਸੀ ਹੈ, ਲੱਖਾਂ ਲੋਕਾਂ ਦੀ ਤੁਸੀਂ ਨੁਮਾਇੰਦਗੀ ਕਰਨੀ ਹੈ, ਲੱਖਾਂ ਲੋਕਾਂ ਦੇ ਤੁਸੀਂ ਹੱਕਾਂ ਦੇ ਲਈ ਖੜੇ ਹੋਣਾ ਹੈਗਾ, ਸੋ ਉਹ ਜਿਹੜਾ ਫੈਕਟਰ ਹੈਗਾ ਉਹ ਜਿਹੜੀ ਕੰਸਿਡਰੇਸ਼ਨ ਹੈ ਉਹ ਜ਼ਿਆਦਾ ਵੱਡੀ ਹੈਗੀ ਹੈ। ਔਰ ਮੈਨੂੰ ਨਹੀਂ ਲੱਗਦਾ ਕਿ ਇੱਕ ਸਿੰਪਥੀ ਕਰਕੇ ਉਹਨਾਂ ਨੂੰ ਜਾਂ ਉਹਨਾਂ ਦੇ ਪਰਿਵਾਰ ਦੀ ਦੇਖਭਾਲ ਕਰਨ ਲਈ ਕਿਸੇ ਵੀ ਐਮ ਪੀ ਦੇ ਪਰਿਵਾਰ ਨੂੰ ਟਿਕਟ ਦੇਣੀ ਚਾਹੀਦੀ ਹੈ, ਉਹਦੇ ਲਈ ਹੋਰ ਬਹੁਤ ਤਰੀਕੇ ਨੇ। ਜੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਜ਼ਰੂਰਤ ਹੈ ਉਹ ਸਰਕਾਰ ਤੋਂ ਜਾਂ ਪਾਰਲੀਮੈਂਟ ਨੂੰ ਰਿਕੁਐਸਟ ਕਰ ਸਕਦੇ ਨੇ, ਔਰ ਉਹਨਾਂ ਨੂੰ ਓਬਵੀਅਸਲੀ ਪੈਨਸ਼ਨ ਤਾਂ ਮਿਲੇਗੀ ਮਿਲੇਗੀ। ਔਰ ਬਹੁਤ ਪੁਰਾਣੇ ਪੋਲੀਟੀਸ਼ੀਅਨਸ ਨੇ ਮੇਰੇ ਸੀਗੇ ਉਹ, ਮੇਰੇ ਖਿਆਲ ਨਾਲ ਇੱਕ ਨਾਲੋਂ ਵੱਧ ਪੈਨਸ਼ਨਾਂ ਉਹਨਾਂ ਦੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿਉਂਕਿ ਹਾਲੇ ਡਿਊਰੇਸ਼ਨ ਪਈ ਹੈ, 2024 'ਚ ਫਿਰ ਦੁਬਾਰਾ ਇਲੈਕਸ਼ਨ ਹੋਣੇ ਆ, 2024 ਆ ਲਗਭਗ, ਅਗਰ ਆਪਾਂ ਕਰੀਏ ਤਾਂ 7-8 ਮਹੀਨੇ ਵਾਸਤੇ ਹੀ ਇਹ ਮੈਨੂੰ ਲੱਗਦਾ ਕਿ ਹੋਣੇ ਆ ਇਲੈਕਸ਼ਨ, ਕਿ 7-8 ਮਹੀਨੇ ਬਾਅਦ ਫਿਰ ਦੁਬਾਰਾ ਹੋਣਾ। ਉਦੋਂ ਅਗਰ ਦਿੱਤਾ ਜਾਂਦਾ ਤਾਂ ਆਪਾਂ ਪਰਿਵਾਰਵਾਦ ਨਾਲ ਜੋੜ ਸਕਦੇ ਸੀ। ਖੈਰ, ਤੇ ਉਹ ਤਾਂ ਨਵਜੋਤ ਸਿੰਘ ਸਿੱਧੂ ਦਾ ਜੀ, ਮੇਰੇ ਖਿਆਲ ਨਾਲ ਵਿਦ ਡਿਊ ਰਿਸਪੈਕਟ ਟੂ ਦ ਫੈਮਿਲੀ, ਮੇਰੇ ਖਿਆਲ ਨਾਲ ਉਹਨਾਂ ਨੂੰ ਇਸ ਚੀਜ਼ ਦੀ ਜ਼ਰੂਰਤ ਨਹੀਂ ਸੀ। ਇਸ ਵਿੱਚ ਜਿਹੜਾ ਸਮਾਜ ਦਾ ਪੱਖ ਹੈਗਾ ਜਾਂ ਇੱਕ ਪਾਰਲੀਮੈਂਟਰੀ ਕੌਂਸਟੀਚੁਐਂਸੀ ਦੀਆਂ ਜਿਹੜੀਆਂ ਰਿਕੁਆਇਰਮੈਂਟ ਨੇ ਉਹ ਜ਼ਿਆਦਾ ਇੰਪੋਰਟੈਂਟ ਨੇ। ਜਿਹੜਾ ਬੰਦਾ ਉਹਨਾਂ ਨੂੰ ਜ਼ਿਆਦਾ ਅੱਛੀ ਤਰ੍ਹਾਂ ਹੈਂਡਲ ਕਰ ਸਕਦਾ ਉਹ ਪ੍ਰੈਫਰੈਂਸ ਹੋਣੀ ਚਾਹੀਦੀ ਹੈ। ਪਰਿਵਾਰ, ਇੱਕ ਐਮ ਪੀ ਦੇ ਪਰਿਵਾਰ ਨੂੰ ਦੇਖਭਾਲ ਕਰਨ ਦੇ ਲਈ ਸਰਕਾਰ ਨੇ ਬੜੇ ਇੰਤਜ਼ਾਮ ਕੀਤੇ ਹੋਏ ਨੇ। ਮੇਰੇ ਖਿਆਲ ਨਾਲ ਜਿੰਨੇ ਅੱਛੀ ਤਰ੍ਹਾਂ ਕਿਸੇ ਵੀ ਐਮ ਪੀ ਦਾ ਪਰਿਵਾਰ ਜਿਹੜਾ ਹੈ ਉਸਦੀ ਦੇਖਭਾਲ ਹੁੰਦੀ ਹੈ, ਸਾਡੇ ਦੇਸ਼ ਵਿੱਚ ਹੋਰ ਕਿਸੇ ਦੀ ਹੁੰਦੀ ਹੀ ਨਹੀਂ ਹੈ, ਕਿਉਂਕਿ ਕਾਨੂੰਨ ਇਹਨਾਂ ਦੇ ਹੱਥ ਵਿੱਚ ਹੈ, ਸਾਰੇ ਕਾਨੂੰਨ ਇਹ ਆਪਣੇ ਹੱਕ ਦੇ ਬਣਾਉਂਦੇ ਨੇ। ਸੋ ਵਿਦ ਡਿਊ ਅਪੋਲੋਜੀ ਐਂਡ ਡਿਊ ਰਿਸਪੈਕਟ, ਮੈਂ ਮਹਿਸੂਸ ਕਰਦਾ ਕਿ ਇਸ ਪੁਆਇੰਟ ਆਫ ਵਿਊ ਤੋਂ ਉਹਨਾਂ ਨੂੰ ਟਿਕਟ ਨਹੀਂ ਸੀ ਦੇਣੀ ਚਾਹੀਦੀ। ਹਾਂ, ਠੀਕ ਹੈ, ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਉਹਨਾਂ ਨੂੰ ਸ਼ਾਇਦ ਸਿੰਪਥੀ ਵੋਟ ਮਿਲ ਜਾਏਗੀ, ਪਰ ਮੇਰੇ ਖਿਆਲ ਨਾਲ ਸਾਡੇ ਪੰਜਾਬ ਦੇ ਔਰ ਜਲੰਧਰ ਦੇ ਵੋਟਰ ਜਿਹੜੇ ਨੇ ਬਹੁਤ ਸਿਆਣੇ ਨੇ, ਉਹ ਦੇਖ ਰਹੇ ਨੇ ਸਮਾਜ ਵਿੱਚ ਕੀ ਹੋ ਰਿਹਾ ਹੈਗਾ, ਦੇਸ਼ ਵਿੱਚ ਕੀ ਹੋ ਰਿਹਾ ਹੈਗਾ, ਕਿਹੜੀ ਪਾਰਟੀ ਉਹਨਾਂ ਦੇ ਲਈ, ਉਹਨਾਂ ਦੇ ਬੱਚਿਆਂ ਦੇ ਲਈ, ਉਹਨਾਂ ਦੀਆਂ ਆਉਣ ਵਾਲੀਆਂ ਪੁਸ਼ਤਾਂ ਦੇ ਲਈ ਕੰਮ ਕਰ ਰਹੀ ਹੈਗੀ ਹੈ, ਕਿਹੜੀ ਪਾਰਟੀ ਦੇ ਹੱਥ ਵਿੱਚ ਉਹਨਾਂ ਦੇ ਆਉਣ ਵਾਲੀਆਂ ਪੁਸ਼ਤਾਂ ਦਾ ਭਵਿੱਖ ਜਿਹੜਾ ਉਹ ਸੁਰੱਖਿਅਤ ਹੈਗਾ, ਸਾਡੇ ਦੇਸ਼ ਦੇ ਸਮਾਜ ਦੇ ਲੋਕ ਜਿਹੜੇ ਆ ਉਸਨੂੰ ਦੇਖ ਕੇ ਵੋਟ ਕਰਨਗੇ, ਔਰ ਮੈਨੂੰ ਲੱਗਦਾ ਇਹੀ ਸਹੀ ਕ੍ਰਾਈਟੀਰੀਆ ਹੋਣਾ ਚਾਹੀਦਾ। ਬਿਲਕੁਲ ਮਲਹੋਤਰਾ ਜੀ, ਤੁਸੀਂ ਅਕਸਰ ਬੇਬਾਕ ਰਾਏ ਰੱਖਦੇ ਹੋ ਆਪਣੀ ਪਾਰਟੀ ਤੋਂ, ਕਈ ਵਾਰੀ ਉੱਠ ਕੇ ਵੀ ਉੱਪਰ ਗੱਲ ਕਰ ਲੈਂਦੇ ਹੋ, ਕਿਉਂਕਿ ਉਹੀ ਮੈਂ ਤੁਹਾਡੇ ਤੋਂ ਹੁਣ ਸਵਾਲ ਜ਼ਰੂਰ ਕਰਾਂਗਾ ਕਿ ਨਵਜੋਤ ਸਿੰਘ ਸਿੱਧੂ ਫੈਕਟਰ ਕਿਵੇਂ ਲੱਗਦਾ, ਕੀ ਵਾਕਈ ਨਵਜੋਤ ਸਿੰਘ ਸਿੱਧੂ ਦੀ ਜ਼ਮੀਨੀ ਚੋਣਾਂ ਤੋਂ ਪਹਿਲਾਂ ਰਿਹਾਈ ਹੋ ਜਾਣੀ, ਕੀ ਲੱਗਦਾ ਕਿ ਕਾਂਗਰਸ ਦਾ ਪਲੜਾ ਉਸ ਤਰੀਕੇ ਨਾਲ ਭਾਰੀ ਹੋ ਸਕਦਾ, ਜਾਂ ਫਿਰ ਨਵਜੋਤ ਸਿੰਘ ਸਿੱਧੂ, ਕਿਉਂਕਿ ਇਹ ਦੋਨੋਂ ਪਾਸੇ ਹੈ, ਪਹਿਲਾਂ ਉਹਨਾਂ ਨੂੰ ਮਿਸਗਾਈਡਡ ਮਿਸਾਈਲ ਵੀ ਕਿਹਾ ਗਿਆ, ਨਵਜੋਤ ਸਿੰਘ ਸਿੱਧੂ ਵਾਲਾ ਫੈਕਟਰ ਜਲੰਧਰ 'ਚ ਚੱਲੇਗਾ ਨਹੀਂ ਚੱਲੇਗਾ, ਇਹਨੂੰ ਕਿਵੇਂ ਦੇਖਦੇ ਹੋ? ਦੇਖੋ ਸੁਰਿੰਦਰ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਨਵਜੋਤ ਸਿੱਧੂ ਜੀ ਕਿੰਨਾ ਮਹਾਨ ਕੰਮ ਕਰਨ ਤੋਂ ਬਾਅਦ ਹੁਣ ਜੇਲ੍ਹ ਤੋਂ ਬਾਹਰ ਆਏ ਨੇ, ਸੋ ਇੱਕ ਤਾਂ ਇਹ ਗੱਲ ਹੈਗੀ ਹੈ। ਦੂਜਾ ਇਹ ਹੈ ਕਿ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਰੰਗ ਲਾਏ ਸੀਗੇ, ਪਾਰਟੀ ਲੀਡਰਸ਼ਿਪ ਨੇ ਉਹਨਾਂ 'ਤੇ ਭਰੋਸਾ ਕਰਦਿਆਂ ਉਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ, ਔਰ ਉਹ ਆਪਣੀ ਹੀ ਪਾਰਟੀ ਦੀਆਂ ਜੜ੍ਹਾਂ ਖੋਦਣ 'ਤੇ ਲੱਗ ਗਏ। ਸੋ ਮੇਰੇ ਖਿਆਲ ਨਾਲ ਨਵਜੋਤ ਸਿੱਧੂ, ਮੇਰੀ ਪਰਸਨਲ ਰਾਏ ਹੈ ਕਿ ਬਹੁਤ ਹੀ ਅਨਰਿਲਾਇਬਲ, ਅਨਪ੍ਰਡਿਕਟੇਬਲ ਬਿਹੇਵੀਅਰ ਉਹਨਾਂ ਦਾ ਹੁੰਦਾ ਹੈਗਾ, ਔਰ ਇਹ ਆਪਾਂ ਸਾਰਿਆਂ ਪੰਜਾਬੀਆਂ ਨੇ ਦੇਖਿਆ ਪਿਛਲੇ 2-3 ਸਾਲਾਂ ਦੇ ਵਿੱਚ। ਸੋ ਮੈਨੂੰ ਨਹੀਂ ਲੱਗਦਾ ਕਿ ਨਵਜੋਤ ਸਿੱਧੂ ਜੀ ਕੋਈ ਇੰਨੀ ਰਿਸਪੈਕਟ ਕਮਾਂਡ ਕਰਦੇ ਹੈ ਅੱਜ ਦੇ ਵੋਟਰ ਦੇ ਦਿਲ ਵਿੱਚ, ਔਰ ਉਹਨਾਂ ਦਾ ਬਾਹਰ ਆਉਣਾ ਜਿਹੜਾ ਕੋਈ ਜ਼ਿਆਦਾ ਇੰਪੈਕਟ ਕਰੇਗਾ ਜਲੰਧਰ ਦੀਆਂ ਚੋਣਾਂ ਨੂੰ। ਜੀ ਬਿਲਕੁਲ ਮਲਹੋਤਰਾ ਜੀ, ਤੁਸੀਂ ਸਾਡੇ ਨਾਲ ਜੁੜੇ ਅਤੇ ਆਪਣੀ ਬੇਬਾਕ ਰਾਏ ਰੱਖੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਸਤਿ ਸ਼੍ਰੀ ਅਕਾਲ। ਇਹ ਸੀ ਆਰ ਪੀ ਐੱਸ ਮਲਹੋਤਰਾ ਜੀ, ਕਹਿੰਦੇ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਇੱਕ ਵਾਕਈ ਮੰਜੇ ਹੋਏ ਸਿਆਸਤਦਾਨ ਵੀ ਨੇ, ਅਤੇ ਆਮ ਆਦਮੀ ਪਾਰਟੀ ਦਾ ਵਾਕਈ ਉੱਥੇ ਜਿੱਤ ਵੀ ਸੁਸ਼ੀਲ ਰਿੰਕੂ ਜੀ ਪੱਕੀ ਯਕੀਨੀ ਕਰਨਗੇ। ਅਤੇ ਇਹ ਸੀ ਅੱਜ ਦਾ ਨਜ਼ਰੀਆ, ਕੱਲ੍ਹ ਫਿਰ ਮਿਲਾਂਗੇ ਕਿਸੇ ਹੋਰ ਖਬਰ 'ਤੇ ਨਜ਼ਰ ਲੈ ਕੇ ਨਜ਼ਰੀਆ ਪਿਉਂਦਾ ਵਿੱਚ। ਤਦ ਤੱਕ ਦੋ ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।